ਲੋ ਜੀ ਅੱਜ ਅਸੀਂ ਰਿਵਿਊ ਦੇ ਲੱਗੇ ਆ ਕੈਂਪਾ ਔਰੇਂਜ ਫਲੇਵਰ। ਸਾਡੇ ਕੋਲ ਫੈਂਟਾ ਪਈ ਸੀ 2 ਲੀਟਰ ਦੀ, ਆਪਾਂ ਉਹ ਵੀ ਪੀ ਕੇ ਵੇਖੀ। ਵੈਸੇ ਤਾਂ ਫੈਂਟਾ ਹੀ ਸਹੀ ਸੀ, ਬਾਕੀ ਇੱਕ ਵਾਰੀ ਮੈਂ ਸੋਚਿਆ ਕਿ ਚਲੋ ਇਹ ਫਲੇਵਰ ਆਇਆ ਵਾ, ਇਹ ਵੀ ਚੈੱਕ ਕਰਕੇ ਵੇਖਦੇ। ਜਸਲੀਨ ਨੂੰ ਚੈੱਕ ਕਰਾਈ, ਉਹ ਤਾਂ ਕਹਿੰਦੇ ਐਂ ਬਹੁਤਾ ਹੀ ਭੈੜਾ ਜੇ, ਇਹ ਤਾਂ ਐਂ ਜਿਹੜਾ ਨੀਰੀ ਖੰਡ ਘੋਲੀ ਹੁੰਦੀ ਆ। ਬਾਕੀ ਆਪਾਂ ਕਿਸੇ ਚੀਜ਼ ਨੂੰ ਹੇਠ ਨਹੀਂ ਦਿੰਦੇ, ਬਾਕੀ ਜੋ ਤੁਸੀਂ ਪੀਣਾ ਵਾ ਉਹੀ ਪੀ ਸਕਦੇ ਜੇ। ਬਾਕੀ ਆਪਾਂ ਕੈਂਪਾਂ ਨੂੰ ਵੀ ਨਹੀਂ ਹੇਠ ਨਹੀਂ ਦਿੰਦੇ ਆਪਾਂ। ਬਾਕੀ ਇਹਦੇ ਹੋਰ ਵੀ ਫਲੇਵਰ ਆਏ ਆ, ਉਹ ਵੀ ਆਪਾਂ ਚੈੱਕ ਕਰਕੇ ਵੇਖਾਂਗੇ, ਕੀ ਪਤਾ ਉਹ ਸਹੀ ਹੋਣ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ।